ਜੇ ਤੁਸੀਂ ਰੈਂਟ ਤੇ ਰਹਿੰਦੇ ਹੋ ਨਾ, ਮੇਰਾ ਚੈਲੰਜ ਹੈ, ਚੈਲੰਜ ਹੈ ਤੁਹਾਨੂੰ, ਮੇਰੇ ਲੈਂਡਲੋਰਡ ਤੋਂ ਜ਼ਿਆਦਾ ਡੰਗਰ ਡਫਰ ਬੇਵਕੂਫ ਜੰਗਲੀ ਸਟੂਪਿਡ ਲੈਂਡਲੋਰਡ ਲੱਭ ਕੇ ਵਿਖਾ ਦਿਓ। ਤੁਹਾਡੇ 6 ਮਹੀਨੇ ਦਾ ਰੈਂਟ ਮੈਂ ਦਊਂ। ਪ੍ਰੀਤੋ ਪ੍ਰੀਤੋ, ਓਏ ਹੋਏ ਕੀ ਹੋ ਗਿਆ ਹੈ, ਹੌਲੀ ਬੋਲਾ। ਤੈਨੂੰ ਪਤਾ ਮੈਂ ਇੰਨੀ ਮੁਸ਼ਕਿਲ ਨਾਲ ਟਿੰਡਰ 'ਤੇ ਆਪਣੀ ਪ੍ਰੋਫਾਈਲ ਬਣਾਈ ਸੀ, ਮੈਟ੍ਰੀਮੋਨੀਅਲ ਪ੍ਰੋਫਾਈਲ। ਇੱਕ ਸਮਾਰਟ ਜਿਹੇ ਮੁੰਡੇ ਦਾ ਇੰਨਾ ਵਧੀਆ ਮੈਚ ਆਇਆ ਸੀ ਅਤੇ ਉਹ ਮੈਨੂੰ ਮਿਲਣ ਆਇਆ, ਤੇਰੇ ਲੈਂਡਲੋਰਡ ਨੇ ਉਹਨੂੰ ਘਰ ਵਿੱਚ ਐਂਟਰ ਹੀ ਨਹੀਂ ਕਰਨ ਦਿੱਤਾ। ਲਓ ਦੱਸੋ, ਵਟ ਕਾਈਂਡ ਆਫ ਐਨ ਇਡੀਅਟ। ਮਤਲਬ ਪਤਾ, ਉਹਨੂੰ ਬਿਠਾ ਕੇ 30 ਮਿੰਟਸ ਪਤਾ ਨਹੀਂ ਕੀ ਲੈਕਚਰ ਦਿੱਤਾ, ਅਗਲੇ ਨੇ ਟਿੰਡਰ ਡਿਲੀਟ ਕਰਤਾ, ਨਾਲੇ ਆਸਥਾ ਚੈਨਲ ਸੁਣਦਾ ਸੁਣਦਾ ਵਾਪਸ ਗਿਆ। ਮੈਂ ਨਹੀਂ ਰਹਿ ਸਕਦੀ ਬਸ ਇਸ ਘਰ 'ਚ, ਤੂੰ ਮੈਨੂੰ ਹੋਟਲ 'ਚ ਰੂਮ ਬੁੱਕ ਕਰਾ ਦੇ। ਹਾਏ ਉਹ ਮੇਰੇ ਰੱਬਾ, ਮਤਲਬ ਕੀ ਕਰਾਂ ਮੈਂ ਇਹਨਾਂ ਦਾ ਯਾਰ। ਤੂੰ ਕੱਢ, ਤੂੰ ਯੈਲੋ ਪੇਜ ਕੱਢ, ਤੂੰ ਕੀ ਉਹ ਲਾਲ ਹਰੇ ਨੀਲੇ ਪੀਲੇ ਕਾਲੇ ਜਿਹੜੇ ਵੀ ਹੁੰਦੇ ਉਹਨੂੰ ਕੱਢ, ਨਾਲੇ ਗੂਗਲ ਨੂੰ ਵੀ ਪੁੱਛ, ਅਸੀਂ ਨਹੀਂ ਰਹਿਣਾ ਇਸ ਘਰ 'ਚ। ਯਾਰ ਅਜੀਬ ਪਾਗਲ ਹੈ, ਇਹ ਲੈਂਡ ਲੋਰਡ ਹੈ, ਡਰੱਗ ਲੋਰਡ ਹੈ, ਦਿਮਾਗ ਖਰਾਬ ਕੀਤਾ ਪਿਆ। ਮੈਂ ਅਜਿਹੀ ਪਹਿਲੀ ਫੈਮਿਲੀ ਵੇਖੀ ਆ ਜਿਹੜੀ ਪਿਓ ਤੋਂ ਲੈ ਕੇ ਪੁੱਤਰ ਤੱਕ ਸਾਰੀ ਪਾਗਲ ਆ। ਉਸ ਦਿਨ ਮੈਂ ਤੇ ਮੇਰੀ ਸਿਸਟਰ ਪਿੰਕੀ ਆਈ ਹੋਈ ਹੈ ਨਾ ਕੈਨੇਡਾ ਤੋਂ, ਅਸੀਂ ਲਾਜਪਤ ਨਗਰ ਤੋਂ ਸ਼ਾਪਿੰਗ ਕਰੀ ਹੈ, ਸ਼ਾਪਿੰਗ ਵੋਪਿੰਗ ਬੈਗ ਚੱਕ ਕੇ ਅਸੀਂ ਆਪਣਾ ਗੇਟ ਖੋਲਣ ਲੱਗਿਆ ਤੇ ਮੈਂ ਪਤਾ ਕੀ ਵੇਖਦੀ ਹਾਂ, ਫਸਟ ਫਲੋਰ ਤੇ ਮੇਰੇ ਲੈਂਡਲੋਰਡ ਦਾ ਉਹ ਟਿੱਡਾ ਜਿਹਾ ਮੁੰਡਾ ਪਤਾ ਕੀ ਕਰਦਾ, ਜੰਗਲੇ 'ਚੋਂ ਸਮਾਨ ਜਿਹਾ ਆਪਣਾ ਕੱਢ ਕੇ ਸੁਸੂ ਕਰ ਰਿਹਾ, ਫਸਟ ਫਲੋਰ ਤੋਂ ਗਰਾਊਂਡ ਫਲੋਰ ਸੁਸੂ ਵਾਟਰਫਾਲ। ਵਾਹ ਕਿੰਨੀ ਵਧੀਆ ਗੱਲ ਹੈ, ਲੋਕੀ ਘਰ ਦੇ ਬਾਹਰ ਪਾਣੀ ਦੇ ਛਿੱਟੇ ਮਾਰਦੇ ਹੈ, ਇਹਨਾਂ ਨੇ ਬੱਚਿਆਂ ਨੂੰ ਹੀ ਫਾਊਂਟੇਨ ਬਣਾਇਆ ਹੋਇਆ ਹੈ। ਓਏ ਓਏ ਪ੍ਰੀਤੋ, ਤੈਨੂੰ ਯਾਦ ਹੈ ਪਰਸੋਂ ਤੇਰੇ ਲੈਂਡਲੋਰਡ ਨੇ ਕੀ ਕੀਤਾ? ਆਹੋ ਪਰਸੋਂ ਰਾਤੀ 1:30 ਰਾਤ ਦੇ 40,000 ਬੈਲ ਮਾਰੀਆਂ ਇਹਨੇ ਮੇਰੇ ਡੋਰ ਤੇ। ਮੈਨੂੰ ਲੱਗਿਆ ਮਤਲਬ ਨੀਂਦ 'ਚ ਨਾ ਟਰੰਪ ਨੇ ਕਰ ਦਿੱਤਾ ਨਿਊਕਲੀਅਰ ਬਟਨ ਪ੍ਰੈਸ ਤੇ ਹੋ ਗਈ ਵਾਰ। ਮੈਂ ਆਪਣਾ ਸਾਰਾ ਸਮਾਨ, ਜੁੱਤੀ ਚੱਪਲ ਬੇਲਨ ਮਿੰਟੀ ਹੈਪੀ ਸਭ ਚੱਕ ਕੇ ਗੇਟ ਖੋਲਣ ਗਈ ਆ ਤੇ ਪਤਾ ਮੈਨੂੰ ਕੀ ਕਹਿੰਦੀ ਹੈ? ਓ ਸੌਰੀ, ਮੈਂ ਨਾ ਭੁੱਲ ਗਈ ਸੀ ਆ ਤੁਹਾਡਾ ਫਲੋਰ ਆ ਕੀ ਮੇਰਾ, ਮੈਨੂੰ ਲੱਗਿਆ ਇਹਨਾਂ ਨੇ ਫੇਰ ਜ਼ਿਆਦਾ ਪੀ ਲਈ ਤੇ ਉੱਠ ਨਹੀਂ ਰਹੀ ਸੀ ਹੈਗੇ। ਤੂੰ ਹਰਕਤੇ ਦੇਖੀਆਂ ਇਹਨਾਂ ਦੀਆਂ, ਮਤਲਬ 1 ਤਰੀਕ ਦੇ ਹਲੇ 12 ਵਜੇ ਨਹੀਂ ਹੁੰਦੇ ਆਪਣੀ ਬੈਂਗਣ ਵਰਗੀ ਬੂਥੀ ਚੱਕ ਕੇ ਆ ਜਾਂਦੇ, ਰੈਂਟ ਦੇ ਦਿਓ ਰੈਂਟ ਦੇ ਦਿਓ। ਨਾ ਮੈਂ ਤੇਰੇ ਪੈਸੇ ਲੈ ਕੇ ਕਿੱਥੇ ਭੱਜ ਜਾਣਾ ਹੈ, ਹੈਰੀ ਪੋਟਰ ਆ ਮੈਂ, ਝਾੜੂ ਤੇ ਬਹਿ ਕੇ ਉੱਠ ਜਾਣਾ। ਤੇ ਨਾਲੇ ਝਾੜੂ ਤੋਂ ਯਾਦ ਹੈ, ਐਕਸਕਿਊਜ਼ ਮੀ, ਮੇਰੀ ਗੱਲ ਸੁਣ ਤੂੰ, ਹੈ ਸਾਨੂੰ ਸਾਰਾ ਦਿਨ ਗਾਲਾਂ ਕੱਢਦੀ ਰਹਿੰਦੀ ਹੈ, ਘਰ ਨਗੰਡਾ ਆਏ ਨਗੰਡਾ, ਇੱਥੇ ਮਿੱਟੀ ਉੱਥੇ ਘੱਟਾ, ਆਪਣਾ ਘਰ ਦੇਖਿਆ, ਮਿਊਨਸਪੈਲਿਟੀ ਦਾ ਡਸਟਬਿਨ ਤੇਰੀ ਬਾਲਕਨੀ ਤੋਂ ਜ਼ਿਆਦਾ ਸਾਫ ਆ, ਉਹ ਗਲੀ ਦਾ ਕੁੱਤਾ ਨਾ ਸਾਡੇ ਸ਼ਹਿਤੂਤ ਜਿਹੜਾ, ਉਹ ਵੀ ਸਾਰ ਰੋਕ ਕੇ ਨਿਕਲਦਾ ਤੇਰੇ ਘਰ ਅੱਗੋਂ, ਇੰਨਾ ਗੰਦਾ ਤੇਰਾ ਘਰ, ਆਏ ਵੱਡੀ ਸਾਫ ਕਰ ਲਾ ਘਰ। ਦਿਸ ਪ੍ਰੀਤੋ ਰਾਈਟ, ਵੈਰੀ ਬੈਡ ਸਮੈਲ। ਤੇ ਕੰਮ ਕੀ ਕਰਦੇ ਨੇ? ਸਾਰਾ ਦਿਨ ਜਾਮੁਨ ਵਰਗੀਆਂ ਅੱਖਾਂ ਕੱਢ ਕੇ ਆਹੀ ਦੇਖਦੇ ਰਹਿੰਦੇ ਨੇ ਮੇਰੇ ਘਰ ਕੌਣ ਆ ਰਿਹਾ ਕੌਣ ਜਾ ਰਿਹਾ। ਉਸ ਦਿਨ ਮਿੰਟੀ ਦਾ ਫਰੈਂਡ ਆਇਆ ਹੋਇਆ ਸੀ ਲੰਚ ਤੇ, ਹੈ ਬੜਾ ਸੋਹਣਾ ਮੁੰਡਾ, ਯੰਗ ਇੰਨਾ ਆਇਆ ਤੋਂ ਕਲਾਸ 'ਚ ਪੜ੍ਹਦਾ, ਬਹੁਤ ਹੀ ਸੋਹਣਾ ਮੁੰਡਾ। ਤੇ ਅਗਲੇ ਦਿਨ ਮੈਨੂੰ ਪਤਾ ਕੀ ਪੁੱਛਦੀ ਆ, ਤੁਹਾਡੇ ਘਰ ਯੰਗ ਮੁੰਡਾ ਕਿਉਂ ਆਇਆ ਸੀ? ਮੈਂ ਕਿਹਾ ਕਿਉਂ, ਤੁਹਾਨੂੰ ਕੀ ਕਨਸਟੀਪੇਸ਼ਨ ਆ? ਉਹ ਕਹਿੰਦੇ ਅਸੀਂ ਨਾ ਅਲਾਓ ਨਹੀਂ ਕਰਦੇ ਯੰਗ ਅਨਮੈਰਿਡ ਮੁੰਡਾ ਘਰ 'ਚ। ਮੈਨੂੰ ਇੱਕ ਗੱਲ ਦੱਸੋ, ਯੰਗ ਅਨਮੈਰਿਡ ਮੁੰਡਿਆਂ ਨੂੰ ਕੀ ਹੋਇਆ ਹੈ, ਕੀ ਹੋਇਆ ਇਹਨਾਂ ਨੂੰ, ਕੰਡੇ ਲੱਗੇ ਉਹਨਾਂ ਦੇ ਮੂੰਹ 'ਚੋਂ ਅੱਗ ਨਿਕਲਦੀ ਹੈ, ਸੂਣ ਨਾ ਹੱਥੀ ਵਰਗੀ ਉਹਨਾਂ ਦੀ, ਕੀ ਪ੍ਰੋਬਲਮ ਕੀ ਆ ਤੁਹਾਨੂੰ? ਹੈ ਮੇਰੀ ਬੇਟੀ ਦਾ ਫਰੈਂਡ ਆਇਆ, ਮੈਨੂੰ ਕੋਈ ਤਕਲੀਫ ਨਹੀਂ, ਉਹਦੀ ਮਾਂ ਨੂੰ ਕੋਈ ਤਕਲੀਫ ਨਹੀਂ, ਤੁਹਾਨੂੰ ਕੀ ਤਕਲੀਫ ਆ? ਆਪਣੀ ਵੱਖਰੇ ਭੰਗੜੇ ਪਾਈ ਫਿਰਦੇ ਆ ਬੇਵਕੂਫ ਜੇ। ਐਨੀਵੇਜ਼ ਤੂੰ ਹੁਣ ਕਾਮ ਡਾਊਨ ਹੋ ਜਾ, ਮੈਂ ਚੱਲੀ ਹਾਂ ਆਪਣੀ ਬੈਲਟ ਕਲਾਸ ਲਈ, ਮੇਰਾ ਟਾਈਮ ਹੋ ਗਿਆ। ਓਕੇ ਬਾਏ। ਪਤਾ ਨਹੀਂ ਕਿਹੜੀ ਬੈਲਟ ਬੁਲਟ ਪਤਾ ਨਹੀਂ ਕੀ ਕਰਦੀ ਰਹਿੰਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬਟ ਜੇ ਤੁਹਾਡਾ ਲੈਂਡਲੋਰਡ ਵੀ ਮੇਰੇ ਲੈਂਡਲੋਰਡ ਵਾਲਾ ਡੰਗਰ ਡਫਰ ਹੈ ਨਾ, ਲਾਈਕ ਕਮੈਂਟ ਸ਼ੇਅਰ ਕਰ ਦਿਓ ਵੀਡੀਓ, ਟੈਗ ਵੀ ਕਰ ਦਿਓ ਉਹਨੂੰ, ਮੈਂ ਕਹਿੰਦੀ ਹਾਂ। ਵੈਸੇ ਘਰ ਨਾਲ ਲੱਭ ਲੈਣਾ ਟੈਗ ਕਰਨ ਤੋਂ ਪਹਿਲਾਂ।